ਅੱਜ ਮੈਂ ਇੱਕ ਮਾਜ਼ੂਰ ਬੇਟੀ ਨੂੰ ਵੀਲ ਚੇਅਰ ਦੇਣ ਜਾਣ ਵਾਸਤੇ ਇਸ ਥਲਾਂ 'ਚੋਂ ਗੁਜ਼ਰਦਾ ਪਿਆ ਸਾਂ। ਫਿਰ ਰਸਤੇ 'ਚ ਕੀ ਵੇਖਿਆ ਕਿ ਇਸ ਰੇਤਲੀ ਜਿੱਥੇ ਟਿੱਬੇ ਨੇ ਇੱਕ ਗਰੀਬ ਆਦਮੀ ਰਿਕਸ਼ੇ 'ਤੇ ਆਪਣੇ ਬੱਚੇ ਲੈ ਕੇ ਜਾਣ ਰਿਹਾ ਵਾ ਔਰ ਬੱਚੀ ਦੇ ਹੱਥ ਵਿੱਚ ਸੁੱਕੀ ਰੋਟੀ ਫੜੀ ਹੋਈ ਹੈ। ਅਤੇ ਆਓ ਮੈਂ ਕੁਛ ਗੱਲਾਂ ਕਰਨਾ ਚਾਹੁੰਦਾ ਵਾਂ। ਅਸਲਾਮ ਵਾਲੇਕਮ ਜੀ। ਵਾਲੇਕੁਮ ਸਲਾਮ। ਕੀ ਨਾਂ ਜੀ ਆਪਣਾ? ਮਸੰਜਾ। ਮਸੰਜਾ ਲਾਲ ਬਸ ਕੀ ਤੱਕ ਸਮਝਾਵਾਂ। ਲਾਲ ਬਹੀ ਕਿੱਥੇ ਤੁਸੀਂ ਆਏ ਜੀ? ਜ਼ਿਲ੍ਹਾ ਰਾਜਨਪੁਰ ਤੋਂ। ਜ਼ਿਲ੍ਹਾ ਰਾਜਨਪੁਰ ਤੋਂ? ਅਤੇ ਇੰਨੇ ਹੜ੍ਹ ਬਣੇ ਟਿੱਬੇ ਟਿੱਬੇ ਰੇਤ ਦੇ ਅਤੇ ਤੁਸੀਂ ਰਾਤ ਕਿੱਥੇ ਗੁਜ਼ਾਰਦੇ ਹੋ? ਜਿੱਥੇ ਸ਼ਾਮੀ ਆਵੇ ਸੀ। ਜਿੱਥੇ ਸ਼ਾਮੀ ਆ ਜਾਏ, ਜਿੱਥੇ ਸ਼ਾਮ ਪੈ ਜਾਏ ਉੱਥੇ ਜੀ। ਅਤੇ ਕਿੱਦਾਂ ਘਰ ਦਾ ਸਿਸਟਮ ਚੱਲਦਾ, ਕਿੱਦਾਂ ਗੁਜ਼ਾਰਾ ਚੱਲਦਾ? ਅੱਲਾ ਮਾਲਕ ਜੋ ਨਸੀਬ। ਅਤੇ ਤੁਸੀਂ ਕਾਰੋਬਾਰ ਕਿਉਂ ਨਹੀਂ ਆਪਣਾ ਕਰ ਸਕੇ ਅੱਜ ਤੱਕ? ਕਾਰੋਬਾਰ ਹੀ ਕਰਦੇ। ਕਾਰੋਬਾਰ ਕਰਦੇ ਕੀ ਕਰਦੇ ਹੋ? ਕੱਪੜੇ ਵੀ ਚੇਂਦੂ। ਅੱਛਾ। ਤੇ ਜਿਹੜੇ ਸੀ ਵੀ ਚੇਂਦੂ। ਅੱਛਾ ਅੱਛਾ। ਤੇ ਇੱਥੇ ਰਹਿਸ਼ ਕਿਹੜੀ ਜਗ੍ਹਾ ਰੱਖਦੇ ਹੋ? ਰਾਜ ਇੱਥੇ ਪੈ ਰਹੇ। ਅੱਛਾ ਅੱਛਾ। ਇਹ ਬੇਟਾ ਹੈ, ਇਹ ਸਾਡੇ ਪਾਕਿਸਤਾਨ ਦਾ ਮੁਸਤਕਬਲ ਆ। ਸਾਨੂੰ ਸੋਚਣਾ ਚਾਹੀਦਾ ਵਾ ਕਿ ਸਾਡੇ ਬੱਚੇ ਕਿਸ ਤਰ੍ਹਾਂ ਦੇ ਲਿਬਾਸ ਪਹਿਨਦੇ ਨੇ ਅਤੇ ਇਹ ਬੱਚੇ ਜਿਹੜੇ ਇਸ ਲਿਬਾਸ ਤੋਂ ਮਹਿਰੂਮ ਨੇ। ਕਿਆ ਅਸੀਂ ਸੋਚ ਸਕਦੇ ਹਾਂ ਕਿ ਅਸੀਂ ਆਪਣੇ ਇਰਗਿਰਦ ਦੇਖੀਏ ਉਹਨਾਂ ਲੋਕਾਂ ਵੱਲ ਜਿਹੜੇ ਜਿਹਨਾਂ ਕੋਲ ਵਸਾਇਲ ਨਹੀਂ ਹੈਗੇ, ਉਹ ਕਿੱਦਾਂ ਜ਼ਿੰਦਗੀ ਗੁਜ਼ਾਰਦੇ ਨੇ? ਇਹ ਬੇਟੀ ਛੋਟੀ ਆ, ਇਹ ਰੋਟੀ ਬੇਟਾ ਦਹੋ ਦਹੋ ਮੇਰੇ ਪੁੱਤਰ ਦਹੋ ਬੇਟਾ ਛੋਟਾ, ਇਹ ਰੋਟੀ ਹੈ ਬਿਸਮਿਲ੍ਲਾ, ਇਹ ਰੋਟੀ ਆ ਜਿਹੜੀ ਕਿ ਬੱਚੇ ਵਿਚਾਰੇ ਖਾ ਰਹੇ ਨੇ ਬਗੈਰ ਕਿਸੇ ਸਾਲਣ ਤੋਂ। ਅਤੇ ਮੈਂ ਉਹਨਾਂ ਲੋਕਾਂ ਨੂੰ ਜਿਹੜੇ ਮਖੀਰ ਲੋਕ ਨੇ ਉਹਨਾਂ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਆਪਣੇ ਇਰਦ ਗਿਰਦ ਦੇਖੋ, ਉਹ ਲੋਕ ਜਿਹੜੇ ਕੋਲ ਵਸਾਇਲ ਨਹੀਂ ਹੈ ਉਹਨਾਂ ਕੋਲ ਜਾਓ, ਆਪ ਜਾਓ ਉਹਨਾਂ ਸੇ ਵਸਾਇਲ ਪੈਦਾ ਕਰਨ ਦੀ ਕੋਸ਼ਿਸ਼ ਕਰੋ ਔਰ ਇਹਨਾਂ ਸੇ ਦੁਆ ਕਰੋ। ਹੋ ਸਕਦਾ ਤੁਹਾਨੂੰ ਇਹਨਾਂ ਗਰੀਬਾਂ ਦੀਆਂ ਦੁਆਵਾਂ ਜਿਹੜੀਆਂ ਨੇ ਉਹ ਤੁਹਾਡੇ ਸੇ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਕਰ ਦੇਣ। ਇਸ ਮੌਕੇ 'ਤੇ ਬੇਟਾ ਤੁਹਾਡੇ ਪਿੱਛੇ ਠੀਕ ਹੈ ਕੱਪੜੇ ਬਣਾਉਣੇ ਜੀ ਹੈ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਠੀਕ ਹੈ ਮੇਰੇ ਪੁੱਤ? ਇਹ ਜਿਹਦੇ ਹੈ ਨਹੀਂ ਯਤੀਮ। ਯਤੀਮ ਨੇ ਬੱਚੇ? ਹਾਂ ਹਾਂ। ਅੱਛਾ। ਸੱਕੀ ਮਾਂ ਇਹਨੇ ਤੇ ਕੋਈ ਨਹੀਂ ਤੇ ਮੈਂ ਸਿੱਧਾ ਹਾਲ ਮੈਂ ਹਾਂ। ਅੱਛਾ। ਤੇ ਮੈਂ ਇਹ ਵਜ੍ਹਾ ਦੁਆਰੇ ਪੇ ਤੇ ਮਿਹਰਬਾਨੀ ਕਰ ਗੁਬੀ ਅਗਰ ਨਾ ਹੋਵੇ ਮੈਂ ਬੰਦਾ ਕਰੇ ਤਾਂ ਤੁਸੀਂ ਦੇਖਿਆ ਮੈਂ ਕੀ ਕੀਤਾ ਸੁਣਦਾ ਪਿਆ ਉਹ ਗੱਲ ਮੇਰੇ ਦਿਲ ਨੂੰ ਤਕਲੀਫ ਹੋਈ। ਅੱਛਾ ਉਹ ਗੱਲ ਹੀ ਤੇ ਇਹ ਬੱਚੇ ਯਤੀਮ ਨੇ ਬੰਦੇ ਜਤੇ ਬੱਚੇ ਜਤੇ ਮੈਂ। ਅੱਛਾ ਸੁਣਦਾ ਪਿਆ। ਅੱਛਾ ਅੱਛਾ। ਕੀ ਤੇ ਤੁਸੀਂ ਇਹਨੇ ਕੀ ਲੱਗਦੇ ਹੋ? ਮੈਂ ਨੇ ਅੱਬੂ ਅੱਬੂ ਲੱਗਦੇ ਆ ਤੇ ਯਤੀਮ ਕਿਦਾਂ ਹੋਗੇ ਫਿਰ? ਯਤੀਮ ਦੀ ਅੰਮੀ ਜਿਹੜੀ ਅਲੱਗ ਪਿਆਰੀ ਸੀ ਗਈ। ਅੱਛਾ ਅੱਛਾ। ਮੈਂ ਹੁਣ ਜੇ ਰੱਖਦੀ ਦਾਣੇ ਛਾਣੇ ਮੰਗ ਖਾ ਖਾਵਣ ਪੀਵਣ ਦੇ ਵਲਾ ਕਿਤੇ। ਅੱਛਾ ਇਹ ਦੱਸ ਦਿੰਦੇ ਆ ਕਿ ਇਹਦੀ ਵਾਲਦਾ ਫੌਤ ਹੋ ਚੁੱਕੀ ਆ। ਹਾਂ ਸੱਕੀ ਵਾਲਦਾ ਫੌਤ। ਸੱਕੀ ਵਾਲਦਾ ਫੌਤ ਹੋ ਚੁੱਕੀ ਆ। ਲੇਕਿਨ ਦੇਖੋ ਨਾ ਬੱਚਿਆਂ ਦਾ ਮਾਂ ਬਾਪ ਦਾ ਕਿਸੇ ਵਿੱਚੋਂ ਇੱਕ ਦਾ ਫੌਤ ਹੋ ਜਾਣਾ ਜਾਂ ਦੋਵਾਂ ਦਾ ਫੌਤ ਹੋ ਜਾਣਾ ਉਹਨਾਂ ਬੱਚਿਆਂ ਦਾ ਕੀ ਮੁਸਤਕਬਲ ਆ? ਮੈਂ ਤਾਂ ਇਹ ਗੱਲ ਕਹਿੰਦਾ ਵਾਂ ਕਿ ਜਦ ਬਦਲੇਗੀ ਇਹਨਕੀ ਜ਼ਿੰਦਗੀ ਤਦ ਬਦਲੇਗਾ ਪਾਕਿਸਤਾਨ। ਅਗਰ ਇਹਦੀ ਜ਼ਿੰਦਗੀ ਬਦਲ ਗਈ ਤਾਂ ਮੈਂ ਸਮਝਾਂਗਾ ਪਾਕਿਸਤਾਨ ਬਦਲ ਗਿਆ। ਅਤੇ ਖੁਦਾ ਤੁਹਾਨੂੰ ਰਿਜ਼ਕ ਦੇਵੇ।